स्कॉटलैंड की धरती से पहली बार होने जा रही हैं तीन पंज दरिया दिया। इक्की अगस्त दिन शनिवार को दोपहरे 3 to 7 बजे तक बजूगी ताड़ी ते ताड़ी। इस मौके प्रसिद्ध फिल्म कलाकार भाना भगौड़ा, बीबी भानो, अदाकारा ते गायिका हरमीत जस्सी भी मेहमान वजो शामिल होंगे। जी हाँ, तुसी सुन रहे हो रेडियो पंज दरिया, पंज दरिया। पंज दरिया, पंज दरिया। दोस्तों, निंदर कुग्यानवी वालों सत श्री अकाल करो प्रवान। खबरां दे पहले हिस्से च तुहाडा निघा स्वागत है। सब तो पहला चोणवीआं खबरां। खबर चंडीगढ़ तो, पंजाब विजिलेंस ब्यूरो ने कल पंजाब दे साबका DGP समेत सिंह सैनी नूं भ्रिष्टाचार दे केस च गिरफ़्तार किया सी। ते रात सैनी ने सलाखां पिछे कट्टी सी। बैरक दीआं सलाखां पिछे उसने पुलिस के मुलाजमां नाल बहस की ते सिगरटां दी मंग की। रात भर उत्थे बिताउण मगरों अज सवेरे उसनों मोहाली दी अडिशनल सैशन जज दी कोर्ट विच पेश कीता गया। जदों सुनवाई हो रही सी तां उधरों सैनी दे वकील हाई कोर्ट विच अपील वास्ते पुज गए, जिथे हाई कोर्ट दे जज ने सैनी नूं राहत दिंदिआं उसनों जमानत दे दित्ती है। नाल दी नाल थल्लड़ी कोर्ट वालों भी रिमांड जिहड़ा उसने पुलिस नूं देना सी उस ते रोक ला दित्ती है। समेत सिंह सैनी दा अज गिरफ़्तारी दा मामला सारा दिन मीडिया च चर्चा दा विशा बनिआ रिहा ते लोकां दा ध्यान उसने मल्ली रख्या। अमृतसर साहब तो खबरां। महाराष्ट्र दीआं सिख संगतां ने देशव्यापी किसान संघर्ष दे हक च केंद्रीय पंचायत राज मंत्री कपिल मरेश्वर पाटल नूं मंग पत्र दे के मोदी सरकार वालों पास 3 खेती कानून वापस लैण दी मंग कीती है। नवीं दिल्ली तो खबरां अनुसार, केंद्रीय खेती मंत्री नरेंद्र सिंह तोमर ने अज प्रधानमंत्री नरेंद्र मोदी नाल विशेष मीटिंग की, जिस विच किसान संघर्ष के मुद्दे विचारे गए। ये मुद्दों पर की गलबात हुई है, इस बारे मीडिया च फिलहाल कोई भी खबर नहीं आई है। सरसा दे कालांवाली तो खबर। अनाज मंडी च सरकार वालों करवाए गए अन्नापूर्वा उत्सव का विरोध करदिआं मंडी मजदूरां ते किसानां वालों प्रधानमंत्री मोदी, मुख्यमंत्री खट्टर ते उप मुख्यमंत्री चौटाला दीआं तस्वीरां वाले झोले फूक के मुजहरा किया गया। खबर आ रही है पंचकूले तो, डेरा सच्चा सौदा मुखी गुरबीत राम रहीम दीआं मुश्किलां होर वध गईआं ने। पंचकूला की विशेष CBI कोर्ट ने डेरे के सबका मैनेजर रणजीत सिंह की हत्या मामले च फैसला 24 अगस्त लई राखवां रख लिया है। पिछली सुनवाई मौके दोवां धिरां की बहस मुकम्मल होने मगरों संबंधित दस्तावेज दाखिल कर दिए गए। खबर चंडीगढ़ तो, पंजाब कांग्रेस के प्रधान नवजोत सिंह सिद्धू ने सबका DGP मोहम्मद मुस्तफा नूं फिर तो अपना कांग्रेस में सलाहकार विशेष नियुक्त किया। सब इस तो पहला जदों 4 सलाहकार एलाने सन मोहम्मद मुस्तफा का नाम उदों भी शामिल सी, पर मुस्तफा ने सलाहकारी प्रवान करन तो इनकार कर दिता सी। हुण विशेष तौर पर सिद्धू वालों उन्होंने फिर सलाहकार नियुक्ति का पत्र सौंपया गया। मुस्तफा ने यह पत्र सिद्धू कोलों हासिल किया। चंडीगढ़ ते पिशावर तो खबर। लाहौर च महाराजा रणजीत सिंह दे बुत दी भन तोड़ दा मुद्दा पक गया है। दिल्ली तो लैके पिशावर तक बुत तोड़न दी कार्रवाई दा विरोध हो रहा है। इंग्लैंड च लेबर पार्टी दे संसद मैंबर तरमनजीत ढेसी ने महाराजा रणजीत सिंह दे बुत नूं तोड़न लई कट्टड़वादियां नूं जिम्मेवार दस्सिया है। अधिकारी इस दी मरम्मत लई तुरंत कार्रवाई करन। खबर संगरूर दे सुनाम तो, शहीद ऊधम सिंह दी याद च बनाए जा रहे म्यूजियम च स्थापित किए गए शहीद दे बुत दे हाथ च फड़ी किताब दे सरवरक ते उकरे धार्मिक चिन्ह नूं अज हटा दिता गया। इस नूं लैके काफ़ी विरोध दा सामना करना पै रहा सी। श्रोमणी अकाली दल दे प्रधान सुखबीर सिंह बादल वालों 100 दिना यात्रा शुरू की गई है। कल जदों फिरोजपुर दे जीरा तो यह यात्रा चली तो किसानों वालों तिखा विरोध किया गया। जदों अज जलालाबाद के गुरु हरसाए यह यात्रा पुजी तो उत्थे भी अज सुखबीर बादल नूं किसानों ने खरियां खरियां सुना के लाजवाब कर दिता। तो सुखबीर बादल नूं खेती कानूनों खिलाफ़ स्टैंड ना लैण करके भी काफ़ी किसानों वालों कोसे जाण दीआं खबरां ने।
ਪੰਜਾਬ ਸਰਕਾਰ ਅੱਜ ਸੁਪਰੀਮ ਕੋਰਟ ਅਪੀਲ ਪਾਉਣ ਪੁੱਜ ਗਈ ਹੈ। ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਸੰਬੰਧੀ ਹਾਈ ਕੋਰਟ ਨੇ ਇੱਕ ਫੈਸਲਾ ਦੇ ਕੇ ਸਾਰੀ ਦੀ ਸਾਰੀ ਅਪੀਲ ਅਤੇ ਸਾਰਾ ਕੇਸ ਖਾਰਜ ਕਰ ਦਿੱਤਾ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਨਵੀਂ ਸਿੱਟ ਬਣਾ ਦਿੱਤੀ ਸੀ। ਉਸ ਨਵੀਂ ਸਿੱਟ ਨੇ ਆਪਣਾ ਕੰਮ ਜਾਰੀ ਰੱਖਿਆ ਹੋਇਆ, ਪਰ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਅਪੀਲ ਕੀਤੀ ਹੈ ਅਤੇ ਕਿਹਾ ਹੈ ਕਿ ਜੋ ਪਹਿਲਾਂ ਕੀਤੀ ਗਈ ਜਾਂਚ ਹੈ ਉਸ ਨੂੰ ਮੁੜ ਬਹਾਲ ਕੀਤਾ ਜਾਏ। ਖਬਰ ਫਿਰੋਜ਼ਪੁਰ ਤੋਂ ਭਾਜਪਾ ਦੇ ਉੱਘੇ ਆਗੂ ਸੰਸਦੀ ਸਕੱਤਰ ਰਹੇ ਸਾਬਕਾ ਚਰਨਜੀਤ ਸਿੰਘ ਪੰਨੂ ਨੇ ਪਾਰਟੀ ਛੱਡ ਦਿੱਤੀ ਹੈ ਅਤੇ ਉਹਨਾਂ ਕਿਹਾ ਕਿ ਭਾਜਪਾ ਦੇ ਵਿੱਚ ਹੁਣ ਵਾਵਰੋਲਾ ਪੈ ਰਿਹਾ ਔਰ ਪੁੱਛਗਿੱਛ ਨਹੀਂ ਹੋ ਰਹੀ, ਨਿਰਾਸ਼ ਹੋ ਕੇ ਉਹ ਪਾਰਟੀ ਛੱਡ ਰਹੇ ਨੇ। ਨਿੰਦਰ ਘੁਗਿਆਨਵੀ ਤੋਂ ਖਬਰਾਂ ਦਾ ਪਹਿਲਾ ਹਿੱਸਾ ਸੁਣਿਆ, ਦੂਜਾ ਹਿੱਸਾ ਇੱਕ ਵਕਫੇ ਤੋਂ ਬਾਅਦ ਪੇਸ਼। ਸਕਾਟਲੈਂਡ ਦੀ ਧਰਤੀ ਤੇ ਪਹਿਲੀ ਵਾਰ ਹੋਣ ਜਾ ਰਹੀਆਂ ਹਨ ਤੀਆਂ ਪੰਜ ਦਰਿਆ ਦੀਆਂ। ਇੱਕੀ ਅਗਸਤ ਦਿਨ ਸ਼ਨੀਵਾਰ ਨੂੰ ਦੁਪਹਿਰੇ 3 to 7 ਵਜੇ ਤੱਕ ਵੱਜੂਗੀ ਤਾੜੀ ਤੇ ਤਾੜੀ। ਇਸ ਮੌਕੇ ਪ੍ਰਸਿੱਧ ਫਿਲਮ ਕਲਾਕਾਰ ਭਾਨਾ ਭਗੌੜਾ, ਬੀਬੀ ਭਾਨੋ, ਅਦਾਕਾਰਾ ਤੇ ਗਾਇਕਾ ਹਰਮੀਤ ਜੱਸੀ ਵੀ ਮਹਿਮਾਨ ਵਜੋਂ ਸ਼ਾਮਲ ਹੋਣਗੇ। ਦੋਸਤੋ, ਨਿੰਦਰ ਘੁਗਿਆਨਵੀ ਤੋਂ ਸੁਣੋ ਖਬਰਾਂ ਦਾ ਦੂਜਾ ਹਿੱਸਾ, ਇੱਕ ਵਿਸ਼ੇਸ਼ ਰਿਪੋਰਟ ਅਫਗਾਨਿਸਤਾਨ 'ਚ ਬਣੇ ਤਾਜ਼ਾ ਹਾਲਾਤਾਂ ਬਾਰੇ। ਵਾਸ਼ਿੰਗਟਨ ਤੋਂ ਰਿਪੋਰਟਾਂ ਅਨੁਸਾਰ ਅਮਰੀਕੀ ਹਵਾਈ ਸੈਨਾ ਨੇ ਕਿਹਾ ਹੈ ਕਿ ਉਸਦੇ C-17 ਗਲੋਬ ਮਾਸਟਰ ਕਾਰਗੋ ਜਹਾਜ਼ ਦੇ ਪਹੀਏ 'ਚੋਂ ਮਿਲੀਆਂ ਮਨੁੱਖੀ ਹੱਡੀਆਂ ਦੇ ਮਾਸ ਮਾਮਲੇ ਨਾਲ ਜੁੜੇ ਪਹਿਲੂਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਕਾਰਗੋ ਜਹਾਜ਼ ਨੇ ਕਾਬਲ ਹਵਾਈ ਅੱਡੇ ਤੋਂ ਕਤਰ ਲਈ ਉਡਾਨ ਭਰੀ ਸੀ। ਉਂਝ ਉਡਾਨ ਭਰਨ ਤੋਂ ਪਹਿਲਾਂ ਸੈਂਕੜੇ ਅਫਗਾਨਾਂ ਜੋ ਮੁਲਕ ਛੱਡਣ ਲਈ ਕਾਹਲੇ ਸਨ, ਅਫੜਾ ਤਫੜੀ 'ਚ ਸਨ। ਉਹਨਾਂ C-17 ਜਹਾਜ਼ 'ਚ ਸਵਾਰ ਹੋਣ ਦੀ ਕੋਸ਼ਿਸ਼ ਕੀਤੀ ਸੀ। ਇਸ ਦੌਰਾਨ ਧੱਕਾ ਮੁੱਕੀ ਵੀ ਹੋਈ ਸੀ, ਚੀਕਾਂ ਵੱਜੀਆਂ ਸਨ। ਅਫਗਾਨਿਸਤਾਨ ਜਾਣ ਵਾਸਤੇ ਇੰਨੇ ਕਾਹਲੇ ਸਨ, ਕਈ ਤਾਂ ਜਹਾਜ਼ ਦੇ ਖੰਭਾਂ ਅਤੇ ਪਹੀਆਂ ਨਾਲ ਵੀ ਲਟ ਗਏ ਦੇਖੇ ਗਏ। ਸੋਸ਼ਲ ਮੀਡੀਆ ਉੱਤੇ ਨਸ਼ਰ ਵੀਡੀਓ 'ਚ ਅਮਰੀਕਾ ਜਹਾਜ਼ ਦੇ ਉਡਾਨ ਭਰਨ ਮਗਰੋਂ ਵਿਅਕਤੀ ਹੇਠਾਂ ਡਿੱਗਦੇ ਵੀ ਵਿਖਾਈ ਦਿੰਦੇ ਨੇ। ਉਂਝ ਅਮਰੀਕੀ ਹਵਾਈ ਸੈਨਾ ਇਹ ਵੀ ਨਹੀਂ ਦੱਸਦੀ ਕਿ ਕਿੰਨੇ ਲੋਕ ਮਾਰੇ ਗਏ ਸਨ। ਉਹਨਾਂ ਕਿਹਾ ਕਿ ਜਹਾਜ਼ ਦੇ ਕਤਰ ਅਲ ਉਵੈਤ ਹਵਾਈ ਅੱਡੇ 'ਤੇ ਉਤਰਨ ਮਗਰੋਂ ਉਸ ਦੇ ਪਹੀਏ 'ਚ ਮਨੁੱਖੀ ਮਾਸ ਅਤੇ ਹੱਡੀਆਂ ਮਿਲੀਆਂ। ਹਵਾਈ ਸੈਨਾ ਦੇ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਵਿਸ਼ੇਸ਼ ਜਾਂਚ ਟੀਮ ਵੱਲੋਂ ਜਹਾਜ਼ ਬਾਰੇ ਜਾਣਕਾਰੀ ਉੱਤੇ ਨਜ਼ਰਸਾਨੀ ਕੀਤੀ ਜਾ ਰਹੀ ਹੈ। ਆਮ ਲੋਕਾਂ ਦੀਆਂ ਗਈਆਂ ਜਾਨਾਂ ਲਈ ਵੀਡੀਓਜ਼ ਅਤੇ ਸੋਸ਼ਲ ਮੀਡੀਆ ਪੋਸਟਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਨਵੀਂ ਦਿੱਲੀ ਤੋਂ ਖਬਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਫਗਾਨਿਸਤਾਨ 'ਚ ਫਸੇ ਭਾਰਤੀ ਨਾਗਰਿਕਾਂ ਨੂੰ ਅਗਲੇ ਕੁਝ ਦਿਨਾਂ ਦੇ ਅੰਦਰ ਸੁਰੱਖਿਅਤ ਕੱਢਣ ਦੀ ਸਰਕਾਰ ਦੀ ਰਣਨੀਤੀ ਬਾਰੇ ਵਿਚਾਰਾਂ ਕੀਤੀਆਂ। ਸੁਰੱਖਿਆ ਬਾਰੇ ਕੈਬਨਿਟ ਕਮੇਟੀ ਦੀ ਮੀਟਿੰਗ ਦੌਰਾਨ ਅਫਗਾਨਿਸਤਾਨ 'ਚ ਰਹਿ ਰਹੇ ਹਿੰਦੂਆਂ ਅਤੇ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਉਣ ਬਾਰੇ ਵੀ ਸਮੀਖਿਆ ਕੀਤੀ ਗਈ ਹੈ। ਖਬਰ ਚੰਡੀਗੜ੍ਹ ਤੋਂ, ਅਫਗਾਨਿਸਤਾਨ ਦੇ ਮੌਜੂਦਾ ਹਾਲਾਤਾਂ ਨੂੰ ਵੇਂਹਦਿਆਂ ਹਰਿਆਣਾ 'ਚ ਪੜ੍ਹਾਈ ਕਰਨ ਵਾਲੇ ਅਫਗਾਨਿਸਤਾਨ ਦੇ ਵਿਦਿਆਰਥੀਆਂ 'ਚ ਦਹਿਸ਼ਤ ਦਾ ਮਾਹੌਲ ਹੈ। ਵਿਦਿਆਰਥੀਆਂ ਨੂੰ ਅਫਗਾਨਿਸਤਾਨ 'ਚ ਰਹਿੰਦੇ ਆਪਣੇ ਪਰਿਵਾਰਾਂ ਦੀ ਚਿੰਤਾ ਸਤਾਰੀ ਹੈ। ਹਰਿਆਣਾ 'ਚ ਪੜ੍ਹਦੇ ਅਫਗਾਨਿਸਤਾਨ ਦੇ ਵਿਦਿਆਰਥੀਆਂ ਨੇ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਨਾਲ ਰੋਹਤਕ 'ਚ ਮੁਲਾਕਾਤ ਕੀਤੀ ਹੈ। ਖਬਰ ਪੇਚਿੰਗ ਤੋਂ, ਚੀਨ ਕਹਿੰਦਾ ਹੈ ਕਿ ਅਫਗਾਨਿਸਤਾਨ 'ਚ ਸਰਕਾਰ ਦੇ ਗਠਨ ਮਗਰੋਂ ਹੀ ਤਾਲਿਬਾਨ ਨੂੰ ਮਾਨਤਾ ਦੇਣ ਬਾਰੇ ਕੋਈ ਫੈਸਲਾ ਲਿੱਤਾ ਜਾਏਗਾ। ਉਹਨਾਂ ਆਸ ਜਿਤਾਈ ਹੈ ਕਿ ਤਾਲਿਬਾਨ ਦੀ ਅਗਵਾਈ ਥੱਲੇ ਬਣਨ ਵਾਲੀ ਸਰਕਾਰ ਖੁੱਲ੍ਹੀ, ਸਮੁੱਚ ਅਤੇ ਵਿਆਪਕ ਨੁਮਾਇੰਦਗੀ ਵਾਲੀ ਹੋਵੇਗੀ। ਖਬਰ ਨਵੀਂ ਦਿੱਲੀ ਤੋਂ, ਫਰਾਂਸ ਵੱਲੋਂ ਕਾਬਲ ਦੇ ਵਿੱਚ ਚਲਾਈ ਉਡਾਨ 'ਚ 21 ਭਾਰਤੀ ਨਾਗਰਿਕ ਵੀ ਪੈਰਿਸ ਲਿਆਂਦੇ ਗਏ। ਇਹ ਸਾਰੇ ਅਫਗਾਨ ਰਾਜਧਾਨੀ 'ਚ ਫਰਾਂਸਾਸੀ ਦੂਤਾਵਾਸ ਦੀ ਰੱਖਿਆ ਵਿੱਚ ਤੈਨਾਤ ਸਨ। ਸੰਯੁਕਤ ਰਾਸ਼ਟਰ ਤੋਂ ਖਬਰਾਂ ਅਨੁਸਾਰ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹੋਈ ਦਿਵਾਲੀ ਬੈਠਕ 'ਚ ਅਫਗਾਨਿਸਤਾਨ ਦੀ ਸਥਿਤੀ 'ਤੇ ਚਰਚਾ ਕੀਤੀ ਹੈ। ਤਾਲਿਬਾਨ ਵੱਲੋਂ ਅਫਗਾਨਿਸਤਾਨ ਦੀ ਸਤ੍ਹਾ ਉੱਤੇ ਧੱਕਾ ਪਸਾਉਣ ਮਗਰੋਂ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਤੈਨੀਓ ਗੁਟੇਰੇਸ ਨਾਲ ਵੀ ਜੈਸ਼ੰਕਰ ਨੇ ਪਹਿਲੀ ਬੈਠਕ ਕੀਤੀ। ਜੈਸ਼ੰਕਰ ਨਿਊਯਾਰਕ ਪੁੱਜੇ ਸਨ ਕਿਉਂਕਿ ਸੰਯੁਕਤ ਰਾਸ਼ਟਰ ਸਲਾਮਤੀ ਕੌਂਸਲ ਵੱਲੋਂ ਅਫਗਾਨਿਸਤਾਨ ਬਾਰੇ ਹੋਈ ਹੰਗਾਮੀ ਬੈਠਕ ਕੀਤੀ ਗਈ। ਤਾਲਿਬਾਨਾਂ ਦੇ ਖੌਫ ਦਾ ਘਰ ਕਰਨ ਲੱਗਿਆ ਲੋਕਾਂ ਦੇ ਮਨਾਂ 'ਚ ਜਲਾਲਾਬਾਦ ਸ਼ਹਿਰ 'ਚ ਹੋਏ ਹਿੰਸਕ ਪ੍ਰਦਰਸ਼ਨਾਂ ਮਗਰੋਂ ਅਫਗਾਨ ਲੋਕਾਂ 'ਚ ਤਾਲਿਬਾਨ ਦਾ ਖੌਫ ਘਰ ਕਰਨ ਲੱਗ ਪਿਆ। ਹਜ਼ਾਰਾਂ ਲੋਕ ਮੁਲਕ ਛੱਡਣ ਦੇ ਇਰਾਦੇ ਨਾਲ ਹਵਾਈ ਅੱਡੇ 'ਤੇ ਮੁੜ ਪਹੁੰਚੇ, ਸਰਹੱਦਾਂ ਵੱਲ ਨੂੰ ਭੱਜਣ ਲਈ ਕਾਹਲੇ ਹੋਏ, ਜਦੋਂ ਕਿ ਕੁਝ ਹੋਰ ਆਪਣੇ ਘਰਾਂ ਵਿੱਚ ਲੁਕੇ ਅਤੇ ਦੜੇ ਹੋਏ ਬੈਠੇ ਨੇ।
ਖਬਰਾਂ ਕਾਬਲ ਤੋਂ ਅਫਗਾਨਿਸਤਾਨ 'ਚ ਤਾਲਿਬਾਨੀ ਲੜਾਕਿਆਂ ਦਾ ਕਬਜ਼ਾ ਹੁੰਦੇ ਮੁਲਕ 'ਚ ਨਵੀਂ ਸਰਕਾਰ ਦੇ ਗਠਨ ਲਈ ਯਤਨ ਤੇਜ਼ ਹੋ ਗਏ ਨੇ। ਤਾਲਿਬਾਨ ਦੇ ਸਭ ਤੋਂ ਤਾਕਤਵਰ ਅਖਵਾਉਂਦੇ ਧੜੇ ਹੱਕਾਨੀ ਨੈੱਟਵਰਕ ਦਹਿਸ਼ਤੀ ਸਮੂਹ ਦੇ ਸੀ ਨਿਰਾਗੂ ਅਤੇ ਤਾਲਿਬਾਨੀ ਕਮਾਂਡਰ ਅਨਸ ਹੱਕਾਨੀ ਨੇ ਸਾਬਕਾ ਅਫਗਾਨ ਸਦਰ ਹਾਮਦ ਕਰਜ਼ਈ ਨਾਲ ਮੁਲਾਕਾਤ ਕਰਕੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਿਆ ਹੈ। ਮੀਟਿੰਗ 'ਚ ਕਰਜ਼ਈ ਤੋਂ ਇਲਾਵਾ ਅਮਨ ਕੌਂਸਲ ਦੇ ਚੀਫ ਅਬਦੁੱਲਾ ਵੀ ਹਾਜ਼ਰ ਸਨ। ਚੇਤੇ ਰਹਿ ਕੇ ਤਾਲਿਬਾਨ ਦੇ ਸਿਖਰਲੇ ਆਗੂਆਂ ਨੇ ਲੰਘੇ ਦਿਨ ਦਾਅਵਾ ਕੀਤਾ ਸੀ ਕਿ ਨਵੀਂ ਅਫਗਾਨ ਸਰਕਾਰ 'ਚ ਸਾਰੀਆਂ ਧਿਰਾਂ ਨੂੰ ਸ਼ਾਮਲ ਕੀਤਾ ਜਾਵੇਗਾ। ਨਵੀਂ ਦਿੱਲੀ ਤੋਂ ਰਿਪੋਰਟਾਂ ਅਨੁਸਾਰ ਤਾਲਿਬਾਨ ਦੇ ਸਹਿਬਾਨੀ ਅਤੇ ਡਿਪਟੀ ਆਗੂ ਮੁੱਲਾ ਅਬਦੁਲ ਗਨੀ ਬ੍ਰਦਰ ਨੂੰ ਅਫਗਾਨਿਸਤਾਨ ਦਾ ਅਗਲਾ ਸਦਰ ਨਿਯੁਕਤ ਕੀਤਾ ਜਾ ਸਕਦਾ ਹੈ। ਹਰਿਆਣੇ ਦੇ ਸਰਸੇ ਤੋਂ ਖਬਰ ਹੈ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਨੇ ਸਿਰਸਾ ਦੇ ਆਰੀਆ ਕੰਨਿਆ ਸੀਨੀਅਰ ਸੈਕੰਡਰੀ ਸਕੂਲ 'ਚ 10ਵੀਂ ਜਮਾਤ ਦਾ ਅੰਗਰੇਜ਼ੀ ਵਿਸ਼ੇ 'ਤੇ ਪੇਪਰ ਦਿੱਤਾ ਹੈ। ਪ੍ਰੀਖਿਆ ਕੇਂਦਰ 'ਚ ਪੁੱਜਣ 'ਤੇ ਚੌਟਾਲਾ ਮੀਡੀਆ ਨੂੰ ਆਈ ਐਮ ਸਟੂਡੈਂਟ ਨੋ ਕਮੈਂਟਸ ਕਹਿ ਕੇ ਪ੍ਰੀਖਿਆ ਕੇਂਦਰ 'ਚ ਚੱਲ ਗਏ। ਸਾਬਕਾ ਮੁੱਖ ਮੰਤਰੀ ਇੱਕ ਆਮ ਵਿਦਿਆਰਥੀ ਵਾਂਗ ਪ੍ਰੀਖਿਆ ਦੇਣ ਆਏ ਸਨ, ਉਹਨਾਂ ਕੋਈ ਵੀ ਸਿਆਸੀ ਗੱਲ ਨਹੀਂ ਕੀਤੀ ਹੈ। ਨਿੰਦਰ ਘੁਗਿਆਨਵੀ ਤੋਂ ਹੁਣ ਤੱਕ ਦੀਆਂ ਖਾਸ ਖਾਸ ਖਬਰਾਂ ਸੁਣੀਆਂ, ਅੱਜ ਦੀਆਂ ਖਬਰਾਂ ਇੱਥੇ ਮੁੱਕਦੀਆਂ। ਦਿਓ ਇਜਾਜ਼ਤ, ਕੱਲ੍ਹ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।